हांजी गाइस गुड मॉर्निंग वेलकम बैक टू माई चैनल। तीन दिन हो गए आप घर ही हाँ, तीन तो चार दिन आप कोई ब्लॉग ब्लूग बनाया नहीं, उदे घूमी गए चले आप काम से आ गया। मैं ट्रक च बैठा हाँ, आप चलाती है, मैं वेट करता जी मेरी ऑन ड्यूटी हो जाए पूरी तो आप तुरीए। आप जाना जगह आयवा जाना आ इतों गर्मर, हाँ गर्मर आयवा इत लागे ही है, मतलब 1700 मील आया, तीन साढ़े तीन एक शिफ्ट आया नज़ारे ने। हम मैं थोड़ा ही चला 8-9 बजे तक चला आ, तो बस फिर जा के आप उतो जाना तो कल चलावे दो दिन आप उ मंडे लोड लाना आ। अज हो गया फ्राइडे, आ करके अपने को वाधू टाइम आ भी लग गए अपने हॉर्न पर इन्हों का चक्कर पै गया, डब्बी डिफरेंट आ, हॉर्न डिफरेंट है। वह अपने बाई को ले सके हॉर्न तो गल हो पता नहीं हूँ की सीन आ, देखते हैं। तो अपना डोर भी हो गया सैट, तो एयरलाइन भी हो गई सैट, सारा कुछ करा लिया सैट, हूँ कोई टेंशन नहीं। चलो फिर चलिए, फिर तुम मिलते हैं थोड़ी देर तक। सामने मौसम देखो कितना वधिया, उपर इतने ना शाम में पै गई 8 बज गए रात दे, बस और 2 घंटे चलाना इतो, 2 घंटे और चला के ते आपा सो जाना आ। ओ पहाड़ा ते ओ देखो बर्फ किन्नी सोहनी लगदी, ते उधर सूरज ढल रहा ना, ते ओदे करके सामने ओदे ते ऐन धुप पै रही है, किन्ना वधिया लगन लगा। पर यार अज सच्ची ट्रक चलाउण दिल नहीं करदा सी, ओ तां वधिया पहला ना मैनू शिकागो का ट्रिप आई, मैं क्या यार बैक टू बैक चलाना पैना तीन शिफ्ट है ना, तो मतलब अज का दिन औखा हों, पहला दिन मैं क्या लो जी अच्छा बैक टू बैक शिफ्ट लानी पैनी है। हाँ मैं गल करता जी, पहला ना मैंने शिकागो का ट्रिप आया है, पहला मैं शिकागो जाना सीगा, तो वो ट्रिप मेरा चेंज हो गया, मैनू आ वाला मिल गया ये अपनी इतों सरी तो 1700 1800 mile, पता क्यों चला यार, सामने धुप पै रही पहाड़ा दिन भी सोहनी लगती पी है ना, पिछे पिछे सनसैट आया दिखना तो है नी, शायद मैं शीशे च देखता पाया। हूँ तीन दिन का मैं सची तीन कह दो, मैं 5 दिन घर रह के आया, मैं संडे का आया घर, तो संडे रात आया सी, मंडे असी उदा ही घर मतलब रेस्ट डे सीगा, मैं सुता ही नहीं उठा, मैं टायर्ड बहुत सीगा, तो उस तो बाद इतने मतलब कहते गए नहीं, कि फ्रेंड के घर चले गए, उ शामा बह गए, इदा ही असी अपना टाइम पास करके आ गया, तो एक घर आले भी थोड़ा जा बिमार से करके निकले नहीं, मैं ऐतकी जो जाऊंगा ऐतकी जावे घूम फिर, क्योंकि काम स्लो हो पता है ना अगे नो, पर अपना वधिया लगी जाता, तेरी ऐसी पैसी इधरली लेन चो पिछो मैं पास करके अगे आके ब्रेक लगाती टेस्ला ने। अज मैं तुम अपने ट्रक का समान जरा इंडिया तो आया वह भी दिखाऊंगा यार, मेनू हॉर्ना का बड़ा दुख लग रहा, मेरे हॉर्न नहीं चले, बाकी सारा कुछ चलो ठीक हो गया, डोर भी सही आ, जो भी सैट होगी एयरलाइन है ना, बाकी समान अच मैं दिखाऊंगा तुम, एडा वा बैग यार ट्रक के समान का, मेरे को हॉर्ना की डब्बी भी हैगी, पर डब्बी का चक्कर की है, डब्बी ने काम नहीं करना है, ये कोई होर हॉर्न आ जेडे मतलब मेरे को जी डब्बी आर हॉर्न है ना, मेन जिन्ना चा सी ना हॉर्न लाने का, कि मैं हॉर्न लाने उ नहीं चले हॉर्न ही नहीं चले, बाकी सारा कुछ हो गया। चलो कोई नहीं, अगली बार ही कर लेंगे, जे ना इसकी सैट आया कोई ना कोई जाऊगा आऊगा ही, उतो मंगवा लेंगे फिर लगा लेंगे।
ਉਹ ਸਾਹਮਣੇ ਪਹਾੜ ਦੇਖੋ ਕਿੰਨੇ ਵਧੀਆ ਲੱਗਦੇ ਪਏ ਆ। ਯਾਰ ਇੱਥੇ ਆ ਕੇ ਨਾ ਵਧੀਆ ਬਹੁਤ ਲੱਗਦਾ ਆ, ਵਾਸ਼ਿੰਗਟਨ ਸੋਹਣਾ ਬਹੁਤ ਲੱਗਦਾ ਹੈ ਨਾ, ਵਾਸ਼ਿੰਗਟਨ ਵੀ BCN ਨੂੰ ਹੀ ਆ, ਵਾਸ਼ਿੰਗਟਨ ਵੀ BCN ਨੂੰ ਹਰਾ ਭਰਿਆ ਹੀ ਆ। ਇੱਕ ਹੋਰ ਚੱਕਰ ਪਿਆ ਆ ਆਪਣਾ, ਮੇ ਵੀ ਜਿਹੜੇ ਟਰੱਕ ਚਲਾਉਂਦੇ ਹੋਊਗੇ ਉਹਨਾਂ ਨੂੰ ਤਾਂ ਪਤਾ ਹੀ ਆ ਨਾ, ਜਿਹੜੇ ਮੇਰੇ ਉਹਨਾਂ ਨੂੰ ਪਤਾ ਇੱਥੇ ਨਾ। ਹੁਣ ਮੈਂ ਅੱਜ ਨਿਊਜ਼ ਵੀ ਪੜ੍ਹਦਾ ਸੀ, ਮੇਰੇ ਖਿਆਲ ਨਾਲ ਇੰਸਪੈਕਸ਼ਨਾਂ ਲੱਗੀਆਂ ਆ ਬਹੁਤ ਜ਼ਿਆਦਾ ਟਰੱਕਾਂ ਦੀਆਂ, ਅਤੇ ਉਹ ਪਿੱਛੇ ਸੱਚ ਵੀ ਹੋਇਆ, ਪਿੱਛੇ ਸਕੇਲ ਖੁੱਲ੍ਹੀ ਸੀਗੀ, ਉਹ ਵਾਲੀ ਸਕੇਲ ਉੱਦਾਂ ਬੰਦ ਰਹਿੰਦੀ, ਉੱਦਾਂ ਨਹੀਂ ਉਹ ਵਾਲੀ ਸਕੇਲ ਖੋਲ੍ਹਦੀ, ਪਰ ਅੱਜ ਉਹ ਵੀ ਖੁੱਲ੍ਹੀ ਸੀਗੀ, ਪੂਰੀ ਤਸੱਲੀ ਕਰਾ ਰਹੇ ਸੀ, ਤਸੱਲੀ ਬਖਸ਼ ਕੰਮ ਹੋ ਰਿਹਾ ਸੀ ਉੱਥੇ, ਕਦੀ ਕਿਸੇ ਨੂੰ ਕੱਢ ਰਿਹਾ ਕਦੀ ਕਿਸੇ ਨੂੰ, ਅਤੇ ਮੈਂ ਤਾਂ ਮੈਨੂੰ ਤਾਂ ਬਚ ਗਿਆ, ਮੈਨੂੰ ਤਾਂ ਕੱਢ ਵੀ ਲੈਂਦੇ ਆਪਣੀ ਬੁੱਕ ਦਾ ਜੇ ਠੀਕ ਚੱਲਦੀ ਆ। ਅਤੇ ਹੁਣ ਪਤਾ ਨਹੀਂ ਕਹਿੰਦੇ ਆਹ ਵਾਲਾ ਹਫ਼ਤਾ ਇੱਦਾਂ ਦਾ ਹੀ ਜਾਣਾ ਆ, ਚਲੋ ਆਪਾਂ ਸਹੀ ਚੱਲਣਾ, ਇੱਦਾਂ ਦੇ ਟ੍ਰਿਪ ਛੋਟੇ ਛੋਟੇ ਚਲੋ ਹੁੰਦੇ ਇੱਥੇ ਤਾਂ ਵਧੀਆ ਚੱਲਦਾ ਆ, ਦੋ ਢਾਈ ਦਿਨਾਂ 'ਚ ਆਪਾਂ ਟ੍ਰਿਪ ਲੱਗ ਜਾਣਾ, ਢਾਈ ਦਿਨ ਜਾਣ ਢਾਈ ਦਿਨ ਆਉਣ, ਉਹਦੇ ਲਾਗੇ ਛੱਕ ਕੇ ਆਪਣੀ ਪਿਕਅਪ ਪੁਕਅਪ ਹੋਣੀ ਆ, ਉਹ ਕਰਕੇ ਤੇ ਆਪਾਂ ਵਾਪਸੀ ਤੇ ਆ ਜਾਣਾ ਆ। ਉੱਥੇ ਮੇਰਾ ਮਾਈਕ ਨਹੀਂ ਆਨ ਸੀਗਾ, ਤੁਸੀਂ ਛੋਟੇ ਛੋਟੇ ਵਾਟਰਫਾਲ ਦੇਖਦੇ ਹੋਣੇ ਕਿੰਨੇ ਸਾਰੇ ਆ ਉੱਪਰ, ਹੁਣ ਆਈਸ ਸਾਰੇ ਮੈਲਟ ਹੋ ਰਹੀ ਹੈ ਨਾ, ਕਿੰਨੇ ਵਧੀਆ ਇੰਨੇ ਤੇਜ਼ ਚੱਲਦੇ ਪਏ ਆ ਨਾ, ਸ਼ਾਇਦ ਅੱਗੇ ਨਹੀਂ ਆਉਣਾ, ਬਟ ਪਿੱਛੇ ਸੀਗਾ ਉੱਥੇ। ਮੈਂ ਪਤਾ ਨੀ ਕਿੰਨੇ ਕੀ ਹੋਇਆ, ਇੱਕਦਮ ਹੀ ਬ੍ਰੇਕਾਂ ਹੀ ਲੱਗ ਗਈਆਂ, ਉੱਤੋਂ ਸੀਗਾ ਵੀ ਮੋੜ ਤੇ। ਆਪਣੇ ਹੈਡਫੋਨ ਘਰੇ ਭੁੱਲਿਆ ਆ, ਤੇ ਹੁਣ ਜਦੋਂ ਏਅਰਪੋਰਟ ਚਲਾਉਣਾ ਹੁੰਦਾ ਉਦੋਂ ਫੇਰ ਕਨੈਕਟ, ਦੂਜਾ ਹੁਣ ਗੱਡੀ ਦੇ ਨਾਲ ਮੈਨੂੰ ਕਨੈਕਟ ਕਰਨਾ ਪੈਂਦਾ ਹੈ ਨਾ, ਫੋਨ ਫਾਨ ਆਉਂਦਾ ਜਦੋਂ, ਤੇ ਉਹ ਦੁਬਾਰ ਤੋਂ ਮੈਨੂੰ ਤਾਰ ਉਹ ਲਾ ਕੇ ਮਾਈਕ ਵਾਲਾ ਦੂਜਾ ਲਾਉਣਾ ਪੈਂਦਾ ਆ, ਫਿਰ ਆਪਣਾ ਐਪਲ ਕਾਰਪਲੇ ਚਲਾਉਣਾ ਪੈਂਦਾ ਆ, ਪਤਾ ਨੀ ਕਿੱਦਾਂ ਅੱਜ ਸਰਵਾਈਵ ਕਰਾਂਗੇ ਇਹ ਚੀਜ਼ ਨਾਲ। ਮੈਨੂੰ ਇਹ ਡਰ ਆ ਕਿ ਮੈਂ ਆਪਣਾ ਫੋਨ ਹੀ ਨਾ ਖਰਾਬ ਕਰ ਲਾਂ ਬਾਰ ਬਾਰ ਲਾ ਲਾ ਕੇ ਲਗਾ ਕੇ, ਉਹ ਕੰਸਟਰਕਸ਼ਨ ਹੀ ਚੱਲਦੀ ਪਈ ਲੱਗਦਾ। ਗਾਇਸ ਗੁੱਡ ਮਾਰਨਿੰਗ ਸਾਰਿਆਂ ਨੂੰ, ਅਤੇ ਸਤਿ ਸ਼੍ਰੀ ਅਕਾਲ ਜੀ, ਵੈਲਕਮ ਟੂ ਬੈਕ ਟੂ ਮਾਈ ਚੈਨਲ। ਅਤੇ ਆਪਾਂ ਉੱਠ ਚੁੱਕੇ ਹਾਂ, ਤੁਹਾਨੂੰ ਪਤਾ ਰਾਤੀ ਇੱਥੇ ਆ ਕੇ ਸੋ ਗਿਆ ਸੀਗਾ, ਮੈਨੂੰ ਨੀਂਦ ਬੜੀ ਆਈ, ਨੀਂਦ ਤਾਂ ਨਹੀਂ ਆਈ ਸੀ, ਮੈਂ ਕਿਹਾ ਦਿਨੇ ਆਰਾਮ ਨਾਲ ਚੱਲਾਂਗੇ ਤਾਂ ਕਰਕੇ, ਅਤੇ ਆਪਾਂ ਕੱਲ੍ਹ ਵਾਲਾ ਬਲੌਗ ਵੀ ਉੱਥੇ ਕੰਟੀਨਿਊ ਕਰਦੇ ਹਾਂ, ਅੱਗ ਜੀ ਕਿੱਦਾਂ ਲੱਗੀ ਅਜੇ ਮੁੱਠਿਆ ਹੀ ਆ। ਅਤੇ ਹੁਣ ਮੈਂ ਜਾ ਰਿਹਾ ਸੀਗਾ ਫਰੈਸ਼ ਹੁਣ, ਆਪਾਂ ਨਵਾਂ ਐਕਸਪੈਰੀਮੈਂਟ ਕੀਤਾ, ਲਾਈਟ ਲਾ ਤੀ ਉੱਥੇ ਵੀ, ਇੱਥੇ ਵੀ ਲਾਈ ਆ, ਹਜੇ ਮੈਂ ਸੈਟਿੰਗ ਨਹੀਂ ਕੀਤੀ, ਹਜੇ ਜਸਟ ਉੱਦਾਂ ਹੀ ਲਗਾਈ ਆ, ਅਤੇ ਥੱਲੇ ਲੱਗੀ ਆ ਹੈ ਨਾ, ਹਜੇ
ਹਜੇ ਪ੍ਰੋਪਰ ਨਹੀਂ ਲਗਾਈ ਹੈਗੀ, ਜਸਟ ਮੈਂ ਲਾ ਕੇ ਦੇਖੀ ਸੀ ਕਿ ਕਿੱਦਾਂ ਵਧੀਆ ਵੀ ਚੱਲਦੀ ਹੈ ਕਿ ਨਹੀਂ, ਹੈ ਨਾ ਵਧੀਆ ਲੱਗਦੀ, ਪਰ ਵਧੀਆ ਲੱਗਦੀ ਪਈ ਆ। ਆਹ ਮੈਂ ਇੱਦਾਂ ਹੀ ਲੱਗੀ ਰਹਿਣ ਦੇਣੀ ਆ, ਇੱਦਾਂ ਹੀ ਛੇੜਨਾ। ਅਤੇ ਪੋਸਟਰ ਆ ਪਿਆ ਆ, ਇੱਥੇ ਲੱਗਣਾ ਆਪਣਾ, ਅਤੇ ਜਦੋਂ ਲੱਗ ਗਿਆ ਫਿਰ ਤੁਹਾਨੂੰ ਦਿਖਾਵਾਂਗੇ। ਆਹ ਲਾਉਣਾ ਪਹਿਲਾਂ, ਆਹ ਲਾ ਕੇ ਫਿਰ ਲੱਗਣਾ, ਐਨ ਪ੍ਰੋਪਰ ਲੱਗਣਾ, ਇੱਥੇ ਤੱਕ ਉੱਥੇ ਫਿਰ ਉੱਥੇ ਤੱਕ। ਹੋ ਗਿਆ ਸਾਡਾ ਗਰਮ, ਤੇ ਚਲੀਏ। ਯਾਰ ਚੈੱਕ ਲਾਈਟ ਆਣ ਮੇਰੀ ਗਲਤੀ ਨਾ ਆ ਜਾਂਦੀ ਆ, ਮੈਂ 2 ਮਿੰਟ ਸਬਰ ਨਹੀਂ ਕੀਤਾ ਸੈਲਫ ਮਾਰਦੀ, ਅਤੇ ਉਹਦੇ ਕਰਕੇ ਰੇਨ ਸੈਂਸਰ ਦਾ ਪ੍ਰੋਬਲਮ ਆ ਗਈ। ਕੋਈ ਨਹੀਂ, ਇਹਨੂੰ ਬੰਦ ਕਰਕੇ ਚਲਾਉਣਾ, ਇਹਨੇ ਹੋ ਜਾਣਾ ਸੈੱਟ। ਚਲੋ ਧੁੱਪ ਨਿਕਲੀ ਆ, ਬਹੁਤ ਵਧੀਆ ਮੌਸਮ ਆਇਆ, ਟਰੋਕੀ ਟਰੱਕ। ਹਾਂਜੀ ਮੈਂ ਬਚੀ ਜਾਂਦੇ ਵਾਸ਼ਰੂਮ, ਫਿਰ ਹੱਥ ਧੋਣ ਜਾਣਾ ਪੈਣੇ ਆ। ਮੈਂ ਤੇਲ ਹੀ ਪਵਾ ਲਈ ਆਪਣਾ, ਮੈਂ ਪਿਛਲੀ ਵਾਰੀ ਟਰੱਕ ਧਵਾਇਆ ਸੀ ਹੈ ਨਾ, ਸਾਰਾ ਸਾਫ਼ ਹੋਇਆ ਆ, ਚੋਈ ਸਾਫ਼ ਆ। ਅਤੇ ਮੈਂ ਕਿਹਾ ਤੇਲ ਪਵਾ ਲਵਾਂ, ਉਹਨੇ ਤਾਂ ਮੁੜ ਕੇ ਸਾਫ਼ ਹੀ ਜਾਣਾ ਪੈਂਦਾ ਆ। ਯਾਰ ਇਹਦਾ ਕਵਰ ਪਵਾਉਣਾ ਆ, ਕੀ ਹੋਇਆ ਯਾਰ, ਸੀਲ ਫੇਲ ਹੀ ਕਰ ਗਈ, ਨਹੀਂ ਗਰਮ ਹੋ ਕੇ ਤੇਲ ਨਿਕਲਿਆ। ਕਈ ਵੇਲੇ ਪਿਛਲੀ ਵਾਰੀ ਵੀ ਇੱਦਾਂ ਹੀ ਹੋਇਆ ਸੀਗਾ, ਗਰਮ ਹੋ ਕੇ ਤੇਲ ਨਿਕਲਿਆ ਸੀਗਾ ਇਹਚੋਂ। ਹਾਂਜੀ ਹਾਂਜੀ ਆ ਗਏ ਅਸੀਂ, ਟਰੱਕ ਚ ਵਾਪਸ ਦੁੱਧ ਰੱਖਿਆ ਯਾਰ, ਉਹੀ ਬੜੇ ਛਪੇ ਆ। ਚੱਲ ਕੋਈ ਨੀ, ਤੇ ਉਹ ਟੇਪ ਲੈ ਕੇ ਆਇਆ, ਹੁਣ ਇੱਥੇ ਲਾਊਂਗਾ ਸ਼ਾਮ ਨੂੰ ਜੇ ਟਾਈਮ ਲੱਗਾ ਤਾਂ, ਜਦੋਂ ਸੌਣ ਲੱਗਾ ਜੇ ਜ਼ਿਆਦਾ ਟਾਈਮ ਹੋਇਆ ਫਿਰ ਕਰ ਲੂੰਗਾ ਨਾ। ਪਰ ਆਹ ਖੋਲ੍ਹਣਾ ਪੈਣਾ ਆ, ਫਿਰ ਆਹ ਵਿੱਚੋਂ ਲੋਕ ਵੀ ਕੱਢਣਾ ਪੈਣਾ, ਫੇਰ ਫਲੈਟ ਹੋਣਾ ਇਹਨੇ। ਪਰ ਸੋਹਣਾ ਬਹੁਤ ਲੱਗਣਾ, ਬਹੁਤ ਵਧੀਆ। ਮੈਂ ਮਾੜਾ ਜਿਹਾ ਖੋਲ੍ਹ ਕੇ ਦੇਖਿਆ, ਕਲਰ ਆ ਬਹੁਤ ਵਧੀਆ ਬਣਿਆ ਆ, ਪੂਰਾ ਪੂਰਾ ਆ ਨਾ। ਮੈਂ ਹੁਣ ਉਹੀ ਚੈੱਕ ਕਰਦੇ, ਮੈਂ ਟੇਪ ਲੈ ਕੇ ਆਇਆ, ਡਬਲ ਟੇਪ ਬਹੁਤ ਮਜ਼ਬੂਤ ਆ ਉਹ ਵਾਲੀ, ਉਹਦੇ ਨਾਲ ਲਾਵਾਂਗੇ, ਲਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਗਾਈਸ, ਹੁਣੇ ਕੀ ਹੋਇਆ, ਇੱਥੇ ਮੈਂ ਖੜਾ ਜਦੋਂ ਡੀਜ਼ਲ ਭਰਦਾ ਸੀਗਾ ਨਾ, ਇੱਕ ਗੋਰਾ ਆਇਆ, ਮੈਨੂੰ ਕਹਿੰਦਾ ਸ਼ਾਵਰ ਚਾਹੀਦਾ ਸੀਗਾ, ਕਹਿੰਦਾ ਮੇਰੇ ਕੋਲ ਫਲਾਇੰਗ ਜੇ ਦਾ ਆ ਸ਼ਾਵਰ, ਤੇ ਤੂੰ ਮੈਨੂੰ ਸ਼ਾਵਰ ਦੇ ਸਕਦਾ ਆ। ਮੈਂ ਕਿਹਾ ਲੈ ਲੈ ਨਾ, ਕੋਈ ਨੀ, ਮੈਨੂੰ ਸ਼ਾਵਰ ਦੇ ਦਿੱਤਾ। ਉਹਨੇ ਇੱਦਾਂ ਗੱਲਾਂ ਕਰਨ ਲੱਗ ਪਿਆ ਨਾ, ਫਿਰ ਮੈਂ ਦੱਸਿਆ, ਕਹਿੰਦਾ ਆਈ ਵਾਂਟ ਟੂ ਡਰਾਈ, ਉਹ ਫਲੈਟ ਡੈਕ ਚਲਾਉਂਦਾ ਸੀ, ਤੇ ਕਹਿੰਦਾ ਮੈਂ ਹਨਾ ਫਲੈਟ, ਮੈਂ ਵੀ ਡਰਾਈ ਵੈਨ ਚਲਾਉਣੀ ਚਾਹੁੰਦਾ ਆ। ਮੈਂ ਕਿਹਾ ਤੁਸੀਂ ਚਲਾਓ, ਕਹਿੰਦਾ ਫਲੈਟ ਡੈਕ ਚਲਾਉਂਦਾ, ਉੱਥੇ ਤਾਂ ਮੈਨੂੰ ਪਤਾ ਨੀ ਫਲੈਟ ਡੈਕ ਦਾ ਕੀ ਰੇਟ ਚੱਲਦਾ ਆ, ਡਰਾਈ ਵੈਨ ਦਾ ਹੀ ਹੁਣ ਤਾਂ ਚਲੋ ਉੱਦਾਂ ਹੀ ਘਟੇ ਆ ਪੈਸੇ, ਪਤਾ ਨੀ ਕਿੰਨਾ ਰੇਟ ਚੱਲਦਾ ਯਾਰ। ਮੈਂ ਇੰਨੇ ਥਾਂ ਤੇ ਕੰਮ ਨੀ ਕੀਤਾ, ਮੈਂ ਵੀ ਝੂਠ ਕਹਿਦਾ, ਉੱਥੇ ਇੰਨੇ ਪੈਸੇ ਚੱਲਦੇ, ਉੱਥੇ ਉੱਨੇ ਚੱਲਦੇ। ਮੈਂ ਇਸੇ ਕੰਪਨੀ ਚ ਕੰਮ ਕੀਤਾ, ਪਹਿਲਾਂ ਓਨਰ ਆਪਰੇਟਰ ਦਾ ਟਰੱਕ ਚਲਾਉਂਦਾ ਸੀਗਾ, ਤੇ ਜਦੋਂ ਮੈਂ ਟੀਮ ਚ ਸੀਗਾ ਉਹਨੇ ਮੈਨੂੰ 24 ਸੈਂਟ ਤੋਂ ਪੇ ਕਰਨਾ ਸ਼ੁਰੂ ਕੀਤਾ ਸੀਗਾ, ਹਨਾ ਮੈਨੂੰ ਘਟਾਉਂਦਾ ਸੀਗਾ ਬਿਲਕੁਲ ਹੀ, ਹੌਲੀ ਹੌਲੀ ਬਾਈਕ ਨੇ ਪੈਸੇ ਵਧਾਤੇ ਮਹੀਨੇ। ਫਿਰ ਮੁੜ ਕੇ ਜਦੋਂ ਸਿੰਗਲ ਚਲਾਉਣ ਲੱਗਾ ਤਾਂ ਮੈਨੂੰ 52 ਸੈਂਟ ਪੇ ਕਰਨ ਲੱਗ ਪਿਆ, 52 ਸੈਂਟ ਸਿੰਗਲ ਦੇ ਪੇ ਕੀਤੇ। ਮੈਂ ਫਿਰ ਵੀ ਸੋਹਣੇ ਪੈਸੇ ਬਣੇ ਆ ਨਾ, ਮੇਰੇ ਪੈਸੇ ਬਹੁਤ ਵਧੀਆ ਬਣੇ। ਤੇ ਹੁਣ ਫਿਰ ਜਦੋਂ ਉਹਦੇ ਵੀ ਹੌਲੀ ਹੌਲੀ 56 ਸੈਂਟ ਤੱਕ ਗਿਆ ਹਨਾ, ਇੰਨੇ ਵਧਾਏ ਹਨਾ, ਤੇ ਉਸ ਤੋਂ ਬਾਅਦ ਹੁਣ ਮੈਂ ਕਈ ਸੁਣੇ ਵੀ ਸੀਗੇ, ਮੈਨੂੰ ਪਤਾ ਨੀ ਆ ਸੁਣਿਆ, ਮਤਲਬ ਮੈਂ ਇਹ ਨੀ ਕਹਿੰਦਾ ਮੈਨੂੰ ਪਤਾ ਆ,
ਸੁਣਿਆ ਆ ਕਈ ਮੁੰਡੇ ਆਪਣੇ ਕਹਿੰਦੇ ਹੁੰਦੇ ਸੀ ਅਸੀਂ 60 ਲੈਣੇ ਆ ਅਸੀਂ 62 ਲੈਣੇ ਆ ਪਤਾ ਨਹੀਂ ਯਕੀਨ ਤਾਂ ਕਰ ਨਹੀਂ ਸਕਦੇ ਨਾ ਕਿਸੇ ਤੇ ਝੂਠ ਵੀ ਬਹੁਤ ਜ਼ਿਆਦਾ ਬੋਲਦੇ ਹੁੰਦੇ ਆ ਤੇ ਹੁਣ ਹੁਣ ਪਰ ਜਦੋਂ ਫਿਰ ਮੈਂ ਆਪਣਾ ਟਰੱਕ ਲੈ ਲਿਆ ਫਿਰ ਤਾਂ ਚਲੋ ਆਰ ਪਾ ਰਹੇ ਹੁਣ ਤਾਂ ਕੋਈ ਟੈਨਸ਼ਨ ਹੀ ਨਹੀਂ ਆ ਨਜ਼ਾਰੇ ਆਪਣੀ ਮਰਜ਼ੀ ਆ ਹਨਾ ਪਰ ਗੋਰਾ ਇੰਨੇ ਸੋਹਣੇ ਪੈਸੇ ਕਮਾਉਂਦਾ ਪਿਆ ਆ ਪਰ ਗੱਲ ਇੱਥੇ ਆ ਜਾਂਦੀ ਹੈ ਨਾ ਕਈ ਵੇਲੇ ਤੁਹਾਨੂੰ ਪੇ ਵਧੀਆ ਦਿੰਦੇ ਆ ਮੀਲਾਂ ਇੰਨੀਆਂ ਵਧੀਆ ਪੈਂਦੀਆਂ ਇਹ ਵੀ ਗੱਲ ਆ ਜਾਂਦੀ ਕਈ ਵੇਲੇ ਤੁਹਾਡੀ ਪੇ ਘੱਟ ਹੁੰਦੀ ਆ ਤੁਹਾਡੀਆਂ ਮੀਲਾਂ ਵਧੀਆ ਪੈ ਜਾਂਦੀਆਂ ਆ ਤੇ ਉਹ ਚੀਜ਼ ਦਾ ਬਹੁਤ ਫਰਕ ਪੈਂਦਾ ਆ ਹੁਣ ਜੇ ਮੈਂ ਮਤਲਬ ਜਾਂਦੇ ਆ ਸ਼ਿਕਾਗੋ ਜਾਂ ਇੱਧਰ ਤੋਂ ਕਿਤੇ ਵੀ ਜਾਂਦੇ ਆ ਹੁਣ ਮੈਂ ਜਿੱਥੇ ਚੱਲਾ ਆ ਹੁਣ ਇਹ ਇਹ ਟ੍ਰਿਪ ਮੇਰਾ ਹੈਗਾ ਆ ਆਉਣ ਜਾਣ ਜੇ ਮਤਲਬ ਉੱਥੋਂ ਲੱਗ ਗਿਓ ਟ੍ਰਿਪ ਚੱਕਣਾ ਇਹ ਟ੍ਰਿਪ ਮੇਰਾ ਹੈਗਾ ਆ ਤੇ 18-18 ਦਿਨ ਪੈਂਤੀ ਸੌ ਪਲੱਸ ਮਾਈਲਸ ਆ ਨਾ ਮੈਂ ਉੱਦਾਂ ਕਹਿ ਰਿਹਾ ਜ਼ਿਆਦਾ ਆ 3500 ਪਲੱਸ ਮਾਈਲ ਆ ਨਾ ਤੇ ਬਟ ਉਹੀ ਮੈਂ 5 ਦਿਨਾਂ ਚ ਮੁੜੇ ਆਉਣਾ ਉੱਥੋਂ ਘੱਟ ਖਾਲੀ ਹੁੰਦੇ ਆ ਨਾ ਰੋਡ ਮੈਂ ਡਾਊਨ ਹਿਲ ਜਾ ਰਿਹਾ ਉਹ ਵਾਲੀ ਵਿਊ ਤਾਂ ਹੌਲੀ ਹੌਲੀ ਤੇ ਇੱਧਰ ਨੂੰ 3500 ਮੀਲ ਪੈ ਜਾਣੀ ਆ ਹੁਣ ਮੈਂ ਕਾਫੀ ਜਾਣੇ ਐਲਏ ਨੂੰ ਚੱਲਦੇ ਆ ਨਾ ਉਹਨਾਂ ਨੂੰ ਵਧੀਆ ਲੱਗਦਾ ਉੱਧਰ ਨੂੰ ਚੱਲਣਾ ਪਰ ਮੈਨੂੰ ਨੀ ਵਧੀਆ ਲੱਗਦਾ ਉੱਧਰ ਟ੍ਰੈਫਿਕ ਬਹੁਤ ਹੁੰਦਾ 3-4 ਦਿਨ ਉੱਧਰ ਨੂੰ ਵੀ ਲੱਗ ਜਾਂਦੇ ਆ ਤੇ ਇੱਧਰ ਇੱਕ ਦਿਨ ਐਕਸਟਰਾ ਲੱਗਦਾ ਹੈ ਨਾ 5 ਦਿਨ ਚ ਬੰਦਾ ਇੱਧਰ ਨੂੰ ਮੁੜਿਆ ਹੁੰਦਾ ਆ ਆ ਜਿਹੜੇ ਜਿਹੜੇ ਫਲੀਟ ਤੇ ਕੰਮ ਕਰਦੇ ਸਿੱਧੇ ਰੇਟ ਲੈਂਦੇ ਆ ਲੋਟਾਂ ਦੇ ਉਹਨਾਂ ਦੀ ਡਿਫਰੈਂਟ ਗੱਲ ਆ ਅਸੀਂ ਮਾਈਲਾਂ ਤੇ ਚੱਲਦੇ ਹਾਂ ਉਹਨਾਂ ਦੀ ਡਿਫਰੈਂਟ ਗੱਲ ਆ ਹਨਾ ਤਾਂ ਕਰਕੇ ਮੈਨੂੰ ਇੱਧਰ ਨੂੰ ਚੱਲਣਾ ਨਾਲੇ ਜ਼ਿਆਦਾ ਵਧੀਆ ਲੱਗਦਾ ਸਮਰ 'ਚ ਬਹੁਤ ਵਧੀਆ ਵਿੰਟਰ 'ਚ ਥੋੜ੍ਹਾ ਜਿਹਾ ਹਾਰਡ ਆ ਤੁਸੀਂ ਦੇਖਿਆ ਹੀ ਇੱਧਰ ਨੂੰ ਵਿੰਟਰ 'ਚ ਇੱਧਰ ਕਿਤੇ ਵੀ ਸਨੋਅ ਮਿਲ ਜਾਂਦੀ ਆ ਹੋਰ ਤਾਂ ਕੋਈ ਚੱਕਰ ਨਹੀਂ ਆ ਉੱਧਰ ਤਾਂ ਇੱਧਰ ਨੂੰ ਬਹੁਤ ਨਜ਼ਾਰੇ ਆ ਮੈਂ ਤਾਂ ਸ਼ੁਰੂ ਤੋਂ ਇੱਧਰ ਨਹੀਂ ਚੱਲਿਆ ਤੇ 90 ਮੇਰੇ ਪੈਰਾਂ 'ਤੇ ਲੱਗਾ 90 ਆ ਜਿਹੜਾ ਇੰਟਰਸਟੇਟ 90 ਆ ਇਹ ਮੇਰੇ ਪੈਰਾਂ ਨੂੰ ਲੱਗਾ ਆ ਮੈਂ ਤਾਂ ਇੱਧਰ ਨੂੰ ਆ ਕੇ ਬਾਹਲਾ ਹੀ ਮਤਲਬ ਖੁਸ਼ ਹਾਂ ਮੈਂ 90-94 ਹੈ ਨਾ ਤੇ ਉਹੀ ਗੱਲ ਕਰਦੇ ਉਹ ਗੋਰਾ ਚਲੋ ਹੁਣ ਅਗਲੇ ਹਰੇਕ ਦੀ ਆਪਣੀ ਪ੍ਰੈਫਰੈਂਸ ਆ ਦੂਜੇ ਦਾ ਕੰਮ ਹਰੇਕ ਨੂੰ ਵਧੀਆ ਲੱਗਦਾ ਹੁਣ ਦੇਖਣ ਵਾਲਿਆਂ ਨੂੰ ਮੇਰਾ ਕੰਮ ਵਧੀਆ ਲੱਗਦਾ ਹੋਣਾ ਕਿ ਇਹ ਸੋਹਣੇ ਪੈਸੇ ਕਮਾਉਂਦਾ ਮੈਨੂੰ ਦੂਜੇ ਬੰਦੇ ਦਾ ਵਧੀਆ ਲੱਗਦਾ ਕਿ ਯਾਰ ਉਹ ਵੀ ਵਧੀਆ ਪੈਸੇ ਕਮਾਉਂਦਾ ਪਿਆ ਹੈ ਨਾ ਤੇ ਪਰ ਅੰਦਰੋਂ ਅੰਦਰੀ ਸਾਰੇ ਇੱਕੋ ਜਿਹੇ ਹੀ ਹੁੰਦੇ ਆ ਦੂਜੇ ਦਾ ਕੰਮ ਦੇਖਣਾ ਹੀ ਸੌਖਾ ਲੱਗਦਾ ਹੁੰਦਾ ਤਾਂ ਔਖਾ ਹੀ ਆ ਉਹ ਵੀ ਤੇ ਹੁਣ ਉਹੀ ਗੱਲ ਆ ਬਾਕੀ ਕੀ ਪਤਾ ਗੋਰੇ ਮੈਂ ਕਹਿੰਦਾ ਪਿਆ ਫਲੈਟ ਡੈਕ ਆ ਚੱਲ ਨਜ਼ਾਰੇ ਆ ਇਹਦੇ ਤਾਂ ਫਲੈਟ ਡੈਕ ਚਲਾਉਂਦਾ ਹੋਰ ਇਹਨੂੰ ਕੀ ਚਾਹੀਦਾ ਪਰ ਕੀ ਪਤਾ ਅਗਲੇ ਦਾ ਕੀ ਹੋਵੇ ਅਗਲੇ ਦੀਆਂ ਮੀਲਾਂ ਹੀ ਨਾ ਪੈਂਦੀਆਂ ਹੋਣ ਅਗਲੇ ਦੀ ਕੰਪਨੀ ਦੀਆਂ ਮੀਲਾਂ ਹੀ ਨਾ ਕਢਾਉਂਦੀਆਂ ਹੋਣ ਹੈ ਨਾ ਉਹ ਚੀਜ਼ਾਂ ਆ ਜਾਂਦੀਆਂ ਆ ਤਾਂ ਕਰਕੇ ਆਪਾਂ ਕਿਸੇ ਨੂੰ ਜੱਜ ਤਾਂ ਚੱਲ ਨਹੀਂ ਕਰ ਸਕਦੇ ਹਾਂ ਚਲੋ ਫਿਰ ਆਪਾਂ ਇੱਥੇ ਗੱਲ ਨਿਬੇੜਦੇ ਹਾਂ ਬਸ ਹੁਣ ਮੈਂ ਇਹ ਗੱਲ ਬਹੁਤ ਟਾਈਮ ਬਾਅਦ ਕਰਨ ਲੱਗਾ ਕਹਿਣ ਦਾ ਮਤਲਬ ਉਹ ਮੈਂ ਜਦੋਂ ਤੁਰਿਆ ਸੀਗਾ ਹਨਾ ਜਿੱਥੇ ਲਵ ਤੇ ਸਿੱਧਾ ਸੀਗਾ ਮੈਂ ਗੱਲ ਉਦੋਂ ਕੀਤੀ ਸੀ ਮੈਨੂੰ ਗੱਲ ਹੀ ਚੇਤੇ ਭੁੱਲ ਗਈ ਸੀ ਮੈਂ ਉੱਥੇ ਹੀ ਮੈਂ ਬੈਠਾ ਸੀਗਾ ਵੀਡੀਓ ਆ ਗਈ ਨਾ ਮੋਰੇ ਮੈਂ ਵੀਡੀਓ ਪਲੇ ਕੀਤੀ ਮੈਂ ਕਿਹਾ ਤਾਂ ਗੱਲ ਹੀ ਨੀ ਪੂਰੀ ਕੀਤੀ ਮੈਂ ਗੱਲ ਹੀ ਪੂਰੀ ਕਰ ਦੇਵਾਂ ਫਿਰ ਵਿੱਚ ਹੀ ਰਹਿ ਜਾਣੀ ਆ ਚਲੋ ਹੁਣ ਤੁਹਾਨੂੰ 2 ਵਾਰੀ ਮਿਲੂੰਗਾ ਪਰ ਨਹੀਂ ਹੁਣ ਮੈਂ ਸੋਚਦਾ ਕਿ ਮੈਂ ਥੋੜ੍ਹਾ ਜਿਹਾ ਜਦੋਂ ਵੀ ਸੋਇਆ ਸੁੱਤਾ ਉੱਥੇ ਵਲੌਗ ਦਾ ਐਂਡ ਕਰ ਦੇਵਾਂ ਤੇ ਜਿਹੜੀ ਪੋਸਟਰ ਦੀ ਵੀਡੀਓ ਆ ਸ਼ਾਇਦ ਇਹਦੇ ਵਿੱਚ ਪਾਵਾਂ ਜਾਂ ਮੈਂ ਅਲੱਗ ਤੋਂ ਵੀਡੀਓ ਪਾਵਾਂ ਤੇ ਤੁਹਾਨੂੰ ਦੱਸੂੰਗਾ ਜਿੱਦਾਂ ਵੀ ਕਰੂੰਗਾ ਤੁਹਾਨੂੰ ਦੱਸਦਾ ਅੱਜ ਹੀ ਪਤਾ ਲੱਗ ਜੂਗਾ ਤੁਹਾਨੂੰ ਜੇ ਮੈਂ ਪੋਸਟਰ ਲਾਇਆ ਅੱਜ ਹੀ ਪਾਉਂਦਾ ਜਾਂ ਕੱਲ੍ਹ ਨੂੰ ਪਾਉਂਦਾ ਦੇਖਦੇ ਹਾਂ ਹਾਂਜੀ ਚਲੋ ਗਾਈਸ ਫਿਰ ਤੁਹਾਨੂੰ ਮਿਲਦੇ ਹਾਂ ਕੱਲ੍ਹ ਨੂੰ ਅਤੇ ਆਪਾਂ ਲੱਗੇ ਹਾਂ ਗੁੱਡ ਨਾਈਟ ਕਰਨ ਸੌਣ ਨਹੀਂ ਲੱਗਾ ਜਸਟ ਗੁੱਡ ਨਾਈਟ ਕਰਨ ਲੱਗਾ ਅਤੇ ਕਿਉਂਕਿ ਵਲੌਗ ਬਹੁਤ ਲੰਬਾ ਹੋ ਗਿਆ ਮੈਂ ਹੋਰ ਨਹੀਂ ਲੰਬਾ ਕਰਨਾ ਚਾਹੁੰਦਾ ਤਾਂ ਕਰਕੇ ਅਤੇ ਮੈਂ ਹੁਣ ਰੁਕਿਆ ਮੈਂ ਆਪਣੀ ਬ੍ਰੇਕ ਕੱਢਣੀ ਹੈ ਇੱਥੇ ਆਹ ਦੇਖੋ ਕਿਉਂਕਿ 7 ਘੰਟੇ 25 ਮਿੰਟ ਹੋ ਗਏ ਡਰਾਈਵ ਕਰਦੇ ਨੂੰ ਅਤੇ ਆਪਾਂ ਅੱਧੇ ਘੰਟੇ ਦੀ ਇੱਥੇ ਹੁਣ ਬ੍ਰੇਕ ਕੱਢਣੀ ਆ
ਜਦੋਂ ਅੱਧਾ ਘੰਟਾ ਹੋ ਗਿਆ ਆਪਾਂ ਚੱਲ ਪੈਣਾ ਫਿਰ ਹੈ ਨਾ, ਅਤੇ ਪੋਸਟਰ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਊਂਗਾ, ਮੈਂ ਹੁਣ ਦੇਖਦਾ ਹੋਇਆ ਜੇ ਮੇਰਾ ਹੁਣ ਵੀ ਲਾਉਣ ਨੂੰ ਦਿਲ ਨਹੀਂ ਕਰਦਾ, ਜੇ ਮੈਂ ਲਾਇਆ ਮੈਂ ਕਲਿੱਪ ਹੁਣੀ ਬਣਾ ਲੈਣੀ ਪਰ ਕੱਲ੍ਹ ਵਾਲੀ ਵੀਡੀਓ 'ਚ ਐਡ ਕਰੂੰਗਾ। ਅਤੇ ਚਲੋ ਓਕੇ ਗਾਈਸ, ਹੈਵ ਅ ਗੁੱਡ ਨਾਈਟ, ਅਤੇ ਮੇਰੇ ਵੱਲੋਂ ਤਾਂ ਫਿਰ ਗੁੱਡ ਨਾਈਟ ਹੀ ਆ। ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ ਅਤੇ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਥੈਂਕ ਯੂ।